लुधियाना में डॉक्टर सुमिता सोफत हस्पताल वालों मदरहुड एंड बेबी शो करवाया गया, जिस दौरान वह परिवार अपने बच्चों समेत पहुंचे जिन्होंने डॉक्टर सोफत तो अपनी औलाद लिए सफल इलाज करवाया। इस मौके पंजाब तो इलावा जम्मू, बिहार, दिल्ली और हरियाणा तो परिवार पहुंचे। बच्चों लिए गेम्स, टैटू मेकिंग, म्यूजिक शो भी करवाया गया। प्रोग्राम में पहुंचे परिवार ने डॉक्टर सुमिता सोफत नाल यादगारी फोटोज़ भी करवाईयां। इस प्रोग्राम दौरान डॉक्टर सुमिता सोफत ने लकी ड्रा कढ़ के विद्यार्थियों की पढ़ाई लिए चैक भी वंडे। लुधियाना के मेयर बलकार सिंह, लुधियाना के सिविल सर्जन डॉक्टर आर.के. बग्गा मुख मेहमान वजों पहुंचे, जिन्होंने डॉक्टर सोफत के इस उपराले की शलाघा की। ਇਹ ਇਵੈਂਟ ਜਿਹੜਾ ਹੈ ਆਪਾਂ ਮਦਰਹੁੱਡ ਸੈਲੀਬ੍ਰੇਟ ਕਰਨ ਵਾਸਤੇ ਕੀਤਾ ਹੈ। ਮਤਲਬ ਕਿ ਕੁਝ ਇਹੋ ਜਿਹੇ ਜੋੜੇ ਹੈ, ਲਗਭਗ 200 ਕੇਸਿਸ ਇਹੋ ਜਿਹੇ ਸੀ, ਬਹੁਤ ਜਿਹੜੇ ਔਖੇ ਸੀ, ਜਿਹੜੇ ਹਤਾਸ਼ ਹੋ ਸਕੇ ਸੀ, ਉਹਨਾਂ ਨੂੰ ਆਪਾਂ ਇੱਕ ਪਲੇਟਫਾਰਮ ਤੇ ਲੈ ਕੇ ਆਏ ਆ ਤਾਂ ਕਿ ਉਹ ਇੱਕ ਮੈਸੇਜ ਦੇ ਸਕਣ ਪਬਲਿਕ ਨੂੰ ਕਿ ਬਾਂਝਪਨ ਦੀ ਜਿਹੜੀ ਸਮੱਸਿਆ ਹੈ ਉਹਦਾ ਹੱਲ ਹੋ ਸਕਦਾ ਹੈ। ਹਤਾਸ਼ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਪੇਸ਼ੈਂਟਸ ਨੇ ਸਾਡੇ ਤੇ ਇੰਨਾ ਫੇਥ ਰੱਖਿਆ ਹੈ ਉਹ ਸੰਤਾਨ ਸੁਖ ਦੀ ਪ੍ਰਾਪਤੀ ਕਰ ਸਕਦੇ ਹੈ। ਨਾਲੋਂ ਨਾਲ ਬੱਚਿਆਂ ਵਾਸਤੇ ਲੱਕੀ ਡਰਾ ਸੀ, ਕੁਝ ਗਰਲ ਚਾਈਲਡਸ ਦੀ ਅਸੀਂ ਐਜੂਕੇਸ਼ਨ ਸਪੋਂਸਰ ਕਰਨ ਦਾ ਬੀੜਾ ਲਿੱਤਾ ਹੈ। ਹੁਣ ਹਰ ਪੇਸ਼ੈਂਟ ਦੇ ਬੱਚਿਆਂ ਨੂੰ KVPs ਦਿੱਤੇ ਜਾਣਗੇ, ਇਨਸੈਂਟਿਵਸ ਦਿੱਤੇ ਜਾਣਗੇ ਤਾਂ ਕਿ ਉਹ ਹੋਰ ਅੱਗੇ ਵਧਣ। ਤੇ ਇੱਕ ਮਤਲਬ ਕਿ ਅਸੀਂ ਇੱਕ ਕਾਮਨ ਪਲੇਟਫਾਰਮ ਬਣਾਉਣਾ ਚਾਹੁੰਦੇ ਹਾਂ ਜਿੱਥੇ ਪੇਸ਼ੈਂਟਸ ਆਪਸ ਵਿੱਚ ਜੁੜਨ ਤੇ ਮਤਲਬ ਹਤਾਸ਼ ਨਾ ਹੋਣ, ਆਪਣੇ ਸਾਰੇ ਪ੍ਰੋਬਲਮਸ ਇਕੱਠੇ ਡਿਸਕਸ ਕਰ ਸਕਦੇ ਹੈ।